तो पिंड बाई दे पहुँच गए तो घर सामने खड़े आगे। वो देखो घर आ बाई का अबीर होने आए थे जी संगरूर तो ठीक है और बाबे की हाल चाल ने ते स्वागत करते हैं एक होर नवे ब्लॉग के। मैं अज पिंड तो सवेरे का चलिया होगा तो हूँ आप पहुँच के देखो इतने बिजली बनती है। तो मैं मिलने जा रहा है किसी घंटे बंदे जिन्हों मैं लगभग 3 साल तो उन्होंने मैं देख रहा है 2-3 साल तो हाँ इन्ना है गया टाइम तुमने वैसे थामने तो अंदाजा ला लिया हो कौन है पर मैं फिर भी सूँ दस दिना है पंजाबी ब्लॉगर बाई का नाम तो उन्होंने आप मिलने चलेंगे तो होपफुली बाई घर ही होगा तो आप मिल लेंगे भाई दे बुलाऊगा तो घेंट होंगे ने यार तो डेली लाइफ तो डेली रूटीन दे दिखाते हैं तो मैं देखा लगे ही कनेडा वाले है ना मैं वधिया लगते सी उतों के ब्लॉग जो देखने तो मैं देखता हूँ तो बाई नूं मैं उदो लगभग 40,000-45,000 इदा कुछ सबसक्राइबर होंगे सी बाई दे तो हूँ तो 6.5 लाख तो भी टप रहे हैं तो इन्नी बाई की ग्रोथ देखो कितनी वधिया हुई हैगी तो घेंट होंगे ने यार ब्लॉग तो अज मैं मिलने चलिया बई हूँ आया हुए दोबारे हूँ थोड़े टाइम पहला पिछली बार हाँ जब पिछली बार बई आया सी ना उदो मेरी सलाह थी कि मैं मिलने जाना गा तो मैथों मिले नहीं गया है कि मैं जा नहीं सकया है तो उदो पहला पेपर जे भी सीगे मेरे ते तां करके थोड़ा जिहा हो गया तो हुण चलेंगे हुण बई फिर आया हुआ है तो मेरे सा बहुत दिन हो गए बई लगभग महीने तो हो ही गया हो रहा इनू तो हूँ भी मेरे ना जाने का टाइम ही हो रहा थी तो मह चल बई नूं जरूर मिल के आने गए तो मह ब्लॉग भी बनाने सोनू दिखाने गए तो हूँ चलते आगे तो 70 किलोमीटर इन्हें डिस्टेंस कवर कर लिया तो 30 रह गया जब 30 रह गया बस हूँ आप 20 मिनटों 30 कर देंगे तो चलो हूँ आप अगे जाके हूँ सोनू मिलते हैं तो होपफुली बई यार घर मिल जाए है ना तो फिर बई ना ब्लॉग बनावे ना फैमिली मिलेंगे घेंट ने मैं सारे जान दी हाँ लगभग तो आ व्यू देखो बाकी वो थले उ मच्छियाँ फटन लग रहे हैं गे तो बाकी काम ओके गुड्डा गा तो आ जाओ तो चलते हूँ सोनू अगे मिलते हैं तो फिर आए हैं ज़्यादा आप ब्लॉग बना नहीं सकते थोड़ा जहा टाइम की कमी हैगी भी किलोमीटर रह गया मेरे सा बाई का पिंड हूँ आप पहुँचने वाले हैं तो पेट्रोल पंप से रुके उरे तो पानी पी जाएंगे धुप अज निकल रही है पूरी वैसे तो बिच बिच की बदलवाई वाला मौसम आ जाता पर धुप हैगी है वाटर कूलर है तो पीने पानी तो फिर चलते इतों पंजाबी ब्लॉगर बाई के पिंड पहुँच गए आ 2 किलोमीटर के बस अगे पिंड हैगा भी मौसम देखो घेंट हो रहा है तो चल रहे हैं तो अगे चल के हूँ दिखाने बाई ना मिलते हैं तो पिंड बाई दे पहुँच गए तो घर सामने खड़े हैं ये घर मैं वीडियो ही देखे है अज रियल लाइफ से पहली बार देख रहे हैं तो होपफुली बाई जे घरे होगा तो बड़ी वधिया गल है ना मिल जाएंगे आएंगे तो वो देखो घर आ बाई का उत्ते कबूतर वास्ते हो पाए हुए हैं तो चल हूँ अगे जाके देखते हैं अगे मोबाइल बजाने घर की देखने कोई आता कौन बारे आता है तो मीह पई जांदा है तो इधरले पासे पंजाबी ब्लॉगर का बाई का घर है तो अड्डा जहा बने हुए उरे तो मीह पैन लग गया इदू पहले अं कटाणा साहब भी जाके आए थे उत्थे मत्था टेक के आए गुरु घर तो फिर आके उरे वेट कर लग गए तो हैगा तो बाई घर ही हैगा बिजी हैगा शायद सुत्ता पिया सीगा तो फिर उठते हैं जब बाई असी फिर जावे देखा मिलेंगे तो फिर करा उन्होंने गलबात तो चलो अगे मिलते हैं बाकी मीह देखो तेज हो जाता है अबीर होने आए थे जी संगरूर तो
ਪਹਿਲਾਂ ਤਾਂ ਮੈਂ ਸੁੱਤਾ ਪਿਆ ਸੀਗਾ ਬਾਈ ਹੁਣੇ ਕੱਜ ਮੀਂਹ ਵੀ ਪੈਂਦਾ ਹਨਾ ਹਾਂ ਮੀਂਹ ਵੀ ਪੈ ਰਿਹਾ ਕਿੱਥੇ ਖੜੇ ਵੀਰੇ ਤੁਸੀਂ ਫਿਰ ਅਸੀਂ ਇੱਧਰ ਅੱਡੇ 'ਚ ਬਹਿ ਗਏ ਸੀ ਕਟਾਣਾ ਸਾਹਿਬ ਗੁਰੂ ਘਰ 'ਚ ਜਾ ਰਹੇ ਸੀ ਉੱਥੇ ਉਹਨਾਂ ਮੱਥਾ ਟੇਕ ਗਏ ਚਲੋ ਵਧੀਆ ਹੋਇਆ ਆਹ ਜਿਹੜਾ ਵੈਸੇ ਮੇਰੇ ਕੋਲ ਆਉਂਦਾ ਨਾ ਉਹ ਜਾਂ ਮੈਂ ਕਟਾਣਾ ਸਾਹਿਬ ਜਾ ਕੇ ਆਉਂਦਾ ਹੁੰਦਾ ਜਾਂ ਉਹਨਾਂ ਨੂੰ ਮੈਂ ਲੈ ਜਾਂਦਾ ਮੈਂ ਵੀਰੇ ਤੇਰੇ ਵਲੌਗਾਂ 'ਚ ਦੇਖਿਆ ਬਾਈ ਕਹਿੰਦਾ ਤੂੰ ਕੋਈ ਤੈਨੂੰ ਜਗ੍ਹਾ ਪਤਾ ਹੋਊਗਾ ਸਮਾਂ ਮੈਨੂੰ ਇੰਨਾ ਪਤਾ ਕਟਾਣਾ ਸਾਹਿਬ ਇੱਥੇ ਨਹਿਰ ਦੇ ਕੋਲ ਹੈਗਾ ਉਹ ਠੀਕ ਹੈ ਠੀਕ ਹੈ ਠੀਕ ਹੈ ਅਤੇ ਕਿਉਂਕਿ ਮੈਂ ਕੱਲ੍ਹ ਰਾਤ ਕਾਫੀ ਲੇਟ ਹੀ ਸੁੱਤਾ ਠੀਕ ਹੈ ਅਤੇ ਫਿਰ ਉਸ ਕਰਕੇ ਮੈਂ ਅੱਜ ਬਾਹਲੀ ਲੇਟ ਉੱਠਿਆ ਫਿਰ ਜਦੋਂ ਮੈਂ ਉੱਠਿਆ ਘਰ ਦੇ ਕਹਿੰਦੇ ਉਹ ਦੋ ਮੁੰਡੇ ਫਿਰਦੇ ਆ ਕਿੰਨੀ ਦੇਰ ਹੋ ਗਈ ਵੀ ਪਹਿਲਾਂ ਵੀ ਆਏ ਸੀ ਮੈਂ ਚਲੋ ਮਿਲ ਲੈਂਦੇ ਹਾਂ ਛਕੋ ਵੀਰੇ ਚਾਹ ਠੀਕ ਹੈ ਚੰਗਾ ਵੀਰੇ ਅਤੇ ਉਹ ਪਿੱਛੇ ਬਾਈ ਦਾ ਘਰ ਰਹਿ ਗਿਆ ਅਤੇ ਮਿਲ ਕੇ ਆਏ ਯਾਰ ਅਸੀਂ ਘੱਟੋ ਘੱਟ ਪੌਣੇ ਘੰਟੇ ਵਾਂਗੂ ਬੈਠੇ ਹੋਵਾਂਗੇ ਬਾਈ ਨਾਲ ਬਹਿ ਕੇ ਗੱਲਾਂ ਕਰੀਆਂ ਯਾਰ ਇੰਨਾ ਸਵਾਦ ਆਇਆ ਹੈ ਨਾ ਵਧੀਆ ਗੱਲਾਂ ਬਾਤਾਂ ਕਰੀਆਂ ਅਤੇ ਹੁਣ ਚੱਲਦੇ ਹਾਂ ਪਿੰਡ ਨੂੰ ਸ਼ਾਮ ਜੀ ਹੋ ਗਈ ਕਿੰਨੇ ਦਾ ਟਾਈਮ ਹੋ ਗਿਆ 4:40 ਦਾ ਟਾਈਮ ਹੋ ਗਿਆ ਹਾਂ 4:40 ਦਾ ਟਾਈਮ ਅਤੇ ਤੁਹਾਨੂੰ ਹੁਣ ਅੱਗੇ ਮਿਲਦੇ ਹਾਂਗੇ ਅਤੇ ਹੁਣ ਖਿੱਚਦੇ ਹਾਂਗੇ ਮੋਟਰਸਾਈਕਲ ਸੰਗਰੂਰ ਪਹੁੰਚ ਕੇ ਕਰਦੇ ਹਾਂ ਗੱਲ ਤੁਹਾਡੇ ਨਾਲ ਹੋ ਸਕਿਆ ਤਾਂ ਉਦੋਂ ਪਹਿਲਾਂ ਜੇ ਕੋਈ ਘੈਂਟ ਜੀ ਲੋਕੇਸ਼ਨ ਮਿਲੀ ਉੱਥੇ ਖੜ ਜਾਵਾਂਗੇ ਆਹ ਦੇਖੋ ਮਿੱਤਰੋ ਕੀ ਆ ਗਿਆ ਇਹਦੇ ਵਿੱਚ ਦੀ ਲੰਘਣਾ ਬੂਲ ਬਲਈਆ ਆਹ ਦੇਖੋ ਪਾਣੀ ਕਿੰਨਾ ਤੇਜ਼ ਇੱਧਰ ਅਤੇ ਅਸੀਂ ਪੰਜਾਬੀ ਵਲੌਗਰ ਨੂੰ ਬਾਈ ਨੂੰ ਮਿਲ ਕੇ ਆ ਗਏ ਸੀਗੇ ਅਤੇ ਇੱਧਰ ਵੀ ਆ ਇੱਧਰ ਵੀ ਦੇਖੋ ਨਹਿਰ ਹੈਗੀ ਵੱਡੀ ਪਾਣੀ ਉਹ ਪਾਣੀ ਆ ਇੱਧਰ ਸੂਆ ਜਾਂਦਾ ਹੈਗਾ ਅਤੇ ਪੰਜਾਬੀ ਵਲੌਗਰ ਬਾਈ ਨੂੰ ਮਿਲ ਕੇ ਆ ਗਏ ਸੀਗੇ ਅਤੇ ਪੂਰਾ ਘੈਂਟ ਸੁਭਾਅ ਯਾਰ ਬਾਈ ਦਾ ਵਧੀਆ ਹੈਗਾ ਅਸੀਂ ਪਹਿਲੀ ਵੇਲ ਗਏ ਅਤੇ ਬਾਈ ਸੁੱਤਾ ਪਿਆ ਸੀਗਾ ਉਹ ਕਹਿੰਦੇ ਹੈ ਨਾ ਕਿ ਅਸੀਂ ਕਿਹਾ ਚੱਲ ਠਹਿਰ ਕੇ ਆ ਜਾਂਦੇ ਹਾਂ ਉਹ ਕਹਿੰਦੇ ਠੀਕ ਆ ਅਤੇ ਫਿਰ ਅਸੀਂ ਗਏ ਫਿਰ ਬਾਈ ਸੁੱਤਾ ਪੈ ਜਾਈਏ ਉਨੇ ਟਾਈਮ ਤੱਕ ਅਤੇ ਫਿਰ ਸਾਨੂੰ ਐਂਡ 'ਤੇ ਮਿਲ ਗਿਆ ਬਾਈ ਆਪ ਹੀ ਆ ਗਿਆ ਬਾਹਰੇ ਅਤੇ ਫਿਰ ਅੰਦਰ ਲੈ ਗਿਆ ਕਹਿੰਦਾ ਆ ਜਾਓ ਬੈਠਦੇ ਹਾਂ ਚੱਲ ਅੰਦਰ ਅਤੇ ਅੰਦਰ ਬੈਠੇ ਅਸੀਂ ਅਤੇ ਪੂਰੀਆਂ ਗੱਲਾਂ ਕਰੀਆਂ ਬਾਈ ਨਾਲ ਅਤੇ ਵਧੀਆ ਹੁਣ ਬਾਈ ਨੇ ਹੋਰ ਟਿਪਸ ਵੀ ਦਿੱਤੀਆਂ ਹੋਰ ਚੰਗੀਆਂ ਚੰਗੀਆਂ ਗੱਲਾਂ ਹੈ ਨਾ ਉਹ ਵੀਡੀਓ ਨਹੀਂ ਬਣਾਉਣਾ ਅਲਾਓ ਕੀਤਾ ਕਿਉਂ ਵੀਡੀਓ ਬਾਈ ਕਹਿੰਦਾ ਯਾਰ ਕੋਈ ਪਰਸਨਲ ਇਸ਼ੂ ਨਹੀਂ ਗੇ ਅਤੇ ਔਖਾ ਹੋ ਜਾਂਦਾ ਗਾ ਬਾਈ ਨੇ ਥੋੜ੍ਹੇ ਦੱਸੇ ਵੀ ਹੈ ਨਾ ਔਖਾ ਹੋ ਜਾਂਦਾ ਵੀਡੀਓ ਦਾ ਕਹਿੰਦੇ ਅਤੇ ਬਾਕੀ ਇਹ ਦੇਖੋ ਸਿਰਾ ਧੀ ਯਾਰ ਬਾਈ ਨੂੰ ਮਿਲੇ ਅਤੇ ਵਧੀਆ ਧੀ ਗਾ ਇੱਧਰ ਨਹਿਰ ਦਾ ਖੜਕਾ ਦੇਖੋ ਕਿੰਨਾ ਜ਼ਿਆਦਾ ਹੈਗਾ ਸਵਾ ਵਧੀਆ ਧੀ ਗਾ ਬਾਈ ਕਹਿੰਦਾ ਵਧੀਆ ਵਧੀਆ ਕੰਟੈਂਟ ਪਾ ਕਹਿੰਦਾ ਯਾਰ ਚੱਲੂਗਾ ਹੈ ਨਾ ਅਤੇ ਥੋੜ੍ਹੀ ਜਿਹੀ ਵੀਡੀਓ ਤੁਸੀਂ ਨੇ ਕਲਿੱਪ ਦੇਖੀ ਹੋਣੀ ਉਹ ਮੈਂ ਬਣਾਈ ਵੀ ਸੀਗੀ ਸੇਮ ਵਲੌਗ ਨੈਕਸਟ ਡੇ ਡੇ ਕਾਹਦਾ ਰਾਤ ਹੀ ਹੋ ਰਹੀ ਹੈਗੀ ਰਾਤ ਜੀ ਹੋ ਰਹੀ ਹੈਗੀ ਮੈਂ ਹੈ ਨਾ ਵੱਜ ਰਹੇ ਨੇਗੇ 8-9 ਨੂੰ ਦਾ ਟਾਈਮ ਹੋ ਰਿਹਾ ਹੈਗਾ 9 ਕੁ ਵੱਜ ਰਹੇ ਨੇਗੇ ਹੁਣ ਮੈਂ ਐਡੀਟਿੰਗ ਕਰਨ ਲੱਗ ਰਿਹਾ ਸੀਗਾ ਪਿੱਛੇ ਦੇਖੋ ਲੈਪਟੋਪ 'ਤੇ ਹੈ ਐਡੀਟਿੰਗ ਕਰਨ ਲੱਗ ਰਿਹਾ ਸੀ ਜਦ ਦੇਖਿਆ ਲਾਸਟ ਪਾਰਟ ਤਾਂ ਇਹਦਾ ਆਪਾਂ ਨੇ ਬਣਾਈ ਨਹੀਂ ਅਤੇ ਮੈਨੂੰ ਯਾਦ ਵੀ ਸੀਗਾ ਵੈਸੇ ਲਾਸਟ ਪਾਰਟ ਮੈਂ ਬਣਾਇਆ ਨਹੀਂ ਸੀਗਾ ਕੱਲ੍ਹ ਆਉਂਦੇ ਆਉਂਦੇ ਸ਼ਾਮ ਹੋ ਗਈ ਸੀਗੀ ਅਤੇ ਹਨੇਰਾ ਜਿਹਾ ਹੋਣ ਲੱਗ ਗਿਆ ਸੀ ਹੋਇਆ ਨਹੀਂ ਜੀ ਪਰ ਹੁਣ ਸ਼ੁਰੂ ਹੋ ਗਿਆ ਸੀਗਾ ਅਤੇ ਲੇਟ ਆਏ ਸੀ ਪਿੰਡ ਤਾਂ ਅਸੀਂ ਥੱਕ ਥੁੱਕ ਜੀ ਗਏ ਸੀਗੇ ਤਾਂ ਇਹ ਬਣਾਇਆ ਨਹੀਂ ਹੈਗਾ ਆਪਣੇ ਲਾਸਟ ਪਾਰਟ ਪੰਜਾਬੀ ਵਲੌਗਰ ਨੂੰ ਬਾਈ ਨੂੰ ਮਿਲ ਕੇ ਆਏ ਸੀਗੇ ਅਤੇ ਉਹਦਾ ਪਿੰਡ ਸਾਡੇ ਪਿੰਡ ਤੋਂ ਹੋਊਗਾ 90-95 ਕਿਲੋਮੀਟਰ ਹੈਗਾ ਗਾ 95 ਲਾ ਲਓ ਇੰਨਾ ਕੁ ਤਾਂ ਆਰਾਮਦਾਇਕ ਨਾਲ ਹੋਊਗਾ 95 ਕਿਲੋਮੀਟਰ ਦੂਰ ਹੈਗਾ ਸਾਡੇ ਪਿੰਡ ਤੋਂ ਅਤੇ ਜਾਣ 'ਚ ਸਾਨੂੰ ਟਾਈਮ ਲੱਗ ਗਿਆ ਸੀਗਾ ਦੋ ਪਲੱਸ ਲਾ ਦੇਣੇ 2:30 ਦੇ ਵਿੱਚ ਕਿ 2-2.5 ਘੰਟੇ ਆਪਾਂ ਕਹਿ ਜਾਂਦੇ ਹੈਗੇ ਇੰਨਾ ਆਰਾਮਦਾਇਕ ਨਾਲ ਲੱਗ ਜਾਂਦਾ ਟਾਈਮ ਉੱਥੇ ਜਾਣ ਤੱਕ ਗੱਡੀ 'ਤੇ ਆਪਾਂ ਘੱਟ ਲੱਗੇ ਪਰ ਮੋਟਰਸਾਈਕਲ 'ਤੇ ਇੰਨਾ ਟਾਈਮ ਲੱਗ ਜਾਂਦਾ ਹੈਗਾ ਅਤੇ ਬਾਕੀ ਹੁਣ ਦੱਸੀਏ ਹੋਰ ਗੱਲਾਂ ਬਾਤਾਂ ਉਦੇ ਜਿੱਦੇ ਅਸੀਂ ਬਾਈ ਨੂੰ ਮਿਲਣ ਲੱਗੇ ਸੀ ਨਾ ਸਾਨੂੰ ਜਾਂ ਪਹਿਲਾਂ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਜਿਹੜੀ ਮੈਂ ਬਣਾਈ ਸੀ ਕਿ ਹਾਂ ਮੈਂ ਘਰ ਪਹੁੰਚ ਗਿਆ ਉਹ ਮੈਂ ਘਰ ਪਹਿਲੀ ਵਾਰ ਜਦ ਮੈਂ ਗਿਆ ਸੀ ਉਦੋਂ ਮੈਂ ਦੇਖਿਆ ਉਦੋਂ ਆਇਆ ਸੀਗਾ ਮਨਰਾਜ ਆਏ ਸੀ ਉਦੋਂ ਗੇਟ ਖੋਲ੍ਹਣ ਅਤੇ ਉਹਨੇ ਆ ਕੇ ਕਹਿੰਦਾ ਐਂ ਕਰਕੇ ਬਾਈ ਤਾਂ ਕਹਿੰਦਾ ਸੁੱਤਾ ਪਿਆ ਹੈਗਾ ਮੈਂ ਯਾਰ ਅਸੀਂ 2 ਘੰਟੇ ਤੱਕ ਆਏ ਨੇ ਕਹਿੰਦੇ ਮੈਂ ਕਿੰਨੇ ਕੁ ਟਾਈਮ ਤੱਕ ਉੱਠ ਕੱਢੂਗਾ ਮੈਂ ਬਾਈ ਉਹ ਕਹਿੰਦਾ 2-2.5 ਘੰਟੇ ਤੱਕ ਭਾਵੇਂ ਉੱਠ ਖੜ੍ਹੇ ਮੈਂ ਚੱਲ ਠੀਕ ਹੈ ਯਾਰ ਅਸੀਂ 2-2.5 ਘੰਟੇ ਤੱਕ ਆ ਜਾਵਾਂਗੇ ਅਤੇ ਫਿਰ ਜਦ ਦੂਜੀ ਗੱਲ ਅਸੀਂ ਆਏ 2-2.5 ਘੰਟੇ ਬਾਅਦ ਫਿਰ ਉੱਥੇ ਬੈਲ ਵਜਾ ਕੇ ਅਸੀਂ ਖੜ੍ਹੇ ਸੀ ਗੇਟਾਂ 'ਚ ਜਿਹਨੇ ਚਾਚਾ ਮੈਂ
ਮਨਿੰਦਰ ਬਾਈ ਦਾ ਪੰਜਾਬੀ ਬਲੌਗਰ ਬਾਈ ਦਾ ਚਾਚਾ ਵੀ ਆ, ਉਹ ਆ ਰਹੇ ਸੀ ਮੋਟਰਸਾਈਕਲ ਦੇ ਕੇ, ਤੂੰ ਆਇਆ ਉਹਨਾਂ ਕਿ ਤੂੰ ਵੀ ਲਾ ਲਓ, ਅਤੇ ਆਇਆ ਅਤੇ ਫਿਰ ਅਸੀਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਐਂ ਕਰਕੇ ਹੈ ਨਾ। ਫਿਰ ਰਾਜਦੀਪ ਆਇਆ ਬਾਰੇ, ਉਹ ਆ ਕੇ ਕਹਿੰਦਾ ਕਹਿੰਦਾ ਐਂ ਕਰਕੇ ਬਾਈ ਸੁੱਤਾ ਪਿਆ ਹੈਗਾ, ਉਹਨੇ ਵੀ ਉਹੀ ਸੇਮ ਸਾਡਾ ਰਿਪੀਟ ਹੋਇਆ। ਨਹੀਂ ਕਿਹਾ ਚੱਲ ਕੋਈ ਨਾ ਠਹਿਰ ਕੇ ਆਏ ਨੇ। ਫਿਰ ਉਦੋਂ ਬਾਅਦ ਤੁਸੀਂ ਮੈਂ ਨਾ ਡੇਢ ਘੰਟੇ ਵਾਂਗੂ ਠਹਿਰ ਕੇ ਗਏ ਸੀ, ਡੇਢ ਦੋ ਘੰਟੇ ਵਾਂਗੂ ਹੀ ਗਏ ਸੀ ਇੰਨਾ ਟਾਈਮ ਉਹ ਠਹਿਰ ਕੇ ਗਏ ਸੀਗੇ। ਅਤੇ ਤੀਜੀ ਜਾ ਕੇ ਮਤਲਬ ਜਾਈ, ਫਿਰ ਬਾਈ ਪੰਜਾਬੀ ਬਲੌਗਰਾਫ ਜੀ ਬਾਹਰੇ ਆ ਗਿਆ ਅਤੇ ਸਾਡੇ ਨਾਲ ਗੱਲਬਾਤ ਕਰਨ ਲੱਗੇ, ਅੰਦਰ ਲੈ ਗਿਆ ਸਾਨੂੰ, ਕਹਿੰਦਾ ਚੱਲ ਬਹਿਣੇ ਹੈਗੇ। ਅਤੇ ਬਾਈ ਨਾਲ ਗੱਲਾਂ ਬਾਤਾਂ ਕਰੀਆਂ ਵੀ ਘੰਟੇ ਵਾਂਗੂ ਤਾਂ ਅਸੀਂ ਨੇ ਕਰੀਆਂ ਯਾਰ ਗੱਲਾਂ ਬਾਤਾਂ। ਅਤੇ ਵੀਡੀਓ ਬਾਈ ਨਾਲ ਮੈਂ ਜ਼ਿਆਦਾ ਬਣਾਈ ਨਹੀਂ ਹੈਗੀ, ਆਪ ਹੀ ਬਾਈ ਨੇ ਆਪਦੀ ਇੱਛਾ ਅਨੁਸਾਰ ਹੈ ਨਾ ਬੋਲ ਕੇ ਬਣਾਤੀ ਸੀਗੀ। ਕਹਿੰਦਾ ਚੱਲ ਮੈਂ ਹੁੱਡੀ ਬਣਾ ਦਿੰਦਾ ਹੈਗਾ, ਮੈਂ ਚੱਲ ਠੀਕ ਹੈ ਬਾਈ। ਮਨਿੰਦਰ ਬਾਈ ਨੇ ਸਾਨੂੰ ਦੱਸਿਆ ਸੀਗਾ ਅਤੇ ਕੀ ਯਾਰ ਹੈ ਨਾ ਕੁਛ ਰੀਜ਼ਨ ਸੀਗੇ ਅਗਲੇ ਬਾਈ ਦੇ, ਹੈ ਨਾ ਪਰਸਨਲ ਰੀਜ਼ਨ ਹੁੰਦੇ ਨੇ ਯਾਰ, ਚਾਹ ਕਿ ਮਰਜ਼ੀ ਹੈ ਯਾਰ ਹੈ ਨਾ, ਬੰਦੇ ਨੇ ਸਾਨੂੰ ਬਿਠਾਇਆ, ਟਾਈਮ ਕੱਢਿਆ ਸਾਡੇ ਨਾਲ ਗੱਲਾਂ ਕੀਤੀਆਂ, ਇਹੀ ਬਹੁਤ ਹੁੰਦਾ ਹੈਗਾ। ਇਹ ਬਲੌਗ ਮੈਂ ਦੇਖਦਾ ਹੁੰਦਾ ਸੀਗਾ ਜਦ ਅਸਲ ਜਿਹੜੇ ਮੈਂ ਪੁਰਾਣੇ ਬਾਹਲੇ ਜ਼ਿਆਦਾ, ਹੁਣ ਤਾਂ ਮੈਂ ਹੁਣ ਵੀ ਦੇਖਦਾ ਤਾਂ ਹੈਗਾ, ਪਰ ਮੈਂ ਪਹਿਲਾਂ ਜਿਹੜੇ ਜ਼ਿਆਦਾ ਦੇਖਦਾ ਸੀ, ਜ਼ਿਆਦਾ ਲਾਈਕ ਕਰਦਾ ਸੀਗਾ ਉਹ ਸੀਗਾ ਜਦ ਗੋਸ਼ੇਖੋਰੀ ਹੁੰਦੇ ਸੀਗੇ, ਮਨੀ ਪੰਜਾਬ ਬਾਈ ਹੁੰਦਾ ਸੀ, ਇੱਕ ਹੋਰ ਹੁੰਦਾ ਸੀਗਾ ਜਿਹੜਾ ਬੰਦਾ ਮਰਸਡੀਜ਼ ਲੈ ਕੇ ਆਇਆ ਸੀ ਬਾਅਦ 'ਚ, ਉਹਦਾ ਮੈਂ ਨਾਂ ਨਹੀਂ ਯਾਦ ਹੈਗਾ ਕੀ ਨਾਮ ਆ। ਜੇ ਤੁਹਾਨੂੰ ਆਇਆ ਜਾਂ ਤਾਂ ਦੱਸ ਦਿਓ, ਜਿਹੜੇ ਪੁਰਾਣੇ ਦੇਖ ਰਹੇ ਨੇ ਹੋਣਗੇ ਬਾਈ ਦੇ ਬਲੌਗ, ਉਹਨਾਂ ਨੂੰ ਪਤਾ ਹੋਊਗਾ। ਹੁਣ ਬੰਦਾ ਬਾਅਦ 'ਚੋਂ ਮਰਸਡੀਜ਼ ਲੈ ਕੇ ਆਇਆ ਸੀ, ਉਹਦਾ ਨਾਂ ਨਹੀਂ ਯਾਰ ਯਾਦ, ਇਹਨਾਂ ਵਰਗੇ ਸੀ ਮੁੰਡਾ, ਇਹ ਚਾਰ ਜਣੇ ਹੁੰਦੇ ਸੀ ਮੇਨ ਗਰੁੱਪ 'ਚ, ਮਨਿੰਦਰ ਬਾਈ ਆਪ ਪੰਜਾਬੀ ਬਲੌਗਰ, ਗੋਸ਼ਾ ਮਣੀ ਪੰਜਾਬ, ਅਤੇ ਇੱਕ ਹੋਰ ਸੀਗਾ ਬਾਅਦ 'ਚੋਂ ਮਣੀ ਪੰਜਾਬ ਬਾਈ ਦਾ ਭਾਈ ਵੀ ਆ ਗਿਆ ਜੀ ਬਾਰੇ, ਉੱਥੇ ਇਹਨਾਂ ਲਵੇ ਵੱਗ ਗਏ ਸੀ ਕਨੇਡਾ। ਬਾਕੀ ਇਹੀ ਯਾਰ ਬਲੌਗ, ਅਤੇ ਮੇਰੀ ਕੋਸ਼ਿਸ਼ ਰਹੂਗੀ ਹੁਣ ਜਿੰਨਾ ਜਿੰਨਾਂ ਨੂੰ ਮੈਂ ਦੇਖਦਾ ਗਾ ਸੁਣਦਾ ਗਾ ਕਿ ਮੈਂ ਉਹਨਾਂ ਉਹਨਾਂ ਤੱਕ ਅਪਰੋਚ ਕਰਾਂ ਆਪਦੀ, ਘੇਰਾ ਵਾਲਾ ਨਹੀਂ ਤਾਂ ਘੇਰਾ ਘੇਰਾ ਤਾਂ ਮੈਂ ਜਾ ਕੇ ਆਵਾਂ, ਮੈਂ ਸਾਰਿਆਂ ਤੱਕ ਹੁਣ ਘੁੰਮੂਗਾ ਜਿਹੜੇ ਜਿਹੜੇ ਵੀ ਜਿੰਨੇ ਜਿਹਨੂੰ ਮੈਂ ਸੁਣਦਾ ਜਾਂ ਮੈਂ ਦੇਖਦਾ ਗਾ ਯੂਟਿਊਬ 'ਤੇ, ਇੰਸਟਾਗ੍ਰਾਮ 'ਤੇ ਕਿਤੇ ਵੀ ਹੈ ਨਾ, ਅਤੇ ਮੈਂ ਉਹਨਾਂ ਕੋਲ ਘੇਰਾ ਘੇਰਾ ਮੈਂ ਜ਼ਰੂਰ ਜਾ ਕੇ ਆਊਂਗਾ। ਅਤੇ ਮੇਕ ਸ਼ੋਰ ਤੁਸੀਂ ਚੈਨਲ ਹੁਣੀ ਸਬਸਕ੍ਰਾਈਬ ਕਰ ਲਓ, ਕਿਤੇ ਲੇਟ ਹੋ ਜਾਓ ਹੁਣੀ ਬੈੱਲ ਆਈਕਨ ਔਨ ਕਰ ਲਓ, ਅਤੇ ਤੁਹਾਨੂੰ ਘੈਂਟ ਘੈਂਟ ਵੀਡੀਓ ਸੁਣਨ ਹੈਗੀਆਂ ਯਾਰ, ਤੁਹਾਨੂੰ ਵਧੀਆ ਵਧੀਆ ਵੀਡੀਓ ਦਿਖਾਵਾਂਗੇ ਦੇਵਾਂਗੇ, ਕੰਟੈਂਟ ਆਪਣਾ ਵਧੀਆ ਹੈਗਾ। ਬਾਈ ਨਾਲ ਵੀ ਇਹੀ ਗੱਲ ਹੋਈ, ਉਹ ਕਹਿੰਦਾ ਯਾਰ ਕੰਟੈਂਟ ਸੁਧਾਰ ਹੈ ਨਾ ਜਿੰਨਾ ਹੋ ਸਕਦਾ ਵਧੀਆ ਪਾ, ਕਹਿੰਦਾ ਯਾਰ ਕਮਾਲ ਆ, ਕਹਿੰਦਾ ਬਾਕੀ ਰੱਬ ਦੇ ਡੋਰਾਂ ਨਹੀਂ ਹੈ ਕੋਈ ਹੋ ਜਾਵੇ ਵੀਡੀਓ ਵਾਇਰਲ ਤਾਂ ਵਧੀਆ ਗੱਲ। ਬਾਕੀ ਇਹੀ ਸੀ ਵੀਡੀਓ, ਅਤੇ ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ, ਹੋਰ ਅਗਲੇ ਕਿਸੇ ਬਲੌਗ 'ਚ, ਘੈਂਟ ਜਿਹੇ ਬਲੌਗ 'ਚ। ਅਤੇ ਉਮੀਦ ਕਰਦਾ ਤੁਹਾਨੂੰ ਇਹ ਬਲੌਗ ਵੀ ਵਧੀਆ ਲੱਗਿਆ ਹੋਊਗਾ, ਜੇ ਵਧੀਆ ਲੱਗਿਆ ਤਾਂ ਥੱਲੇ ਕਮੈਂਟ ਕਰਕੇ ਜਾਓ ਕਿੱਦਾਂ ਦਾ ਲੱਗਿਆ, ਵੀਡੀਓ ਨੂੰ ਲਾਈਕ ਕਰ ਜਾਓ। ਅਤੇ ਬਾਕੀ ਜੇ ਕੋਈ ਤੁਹਾਨੂੰ ਮੇਰੀ ਕੋਈ ਗਲਤੀ ਲੱਗੀ ਹੋਵੇ ਤਾਂ ਕਮੈਂਟਾਂ 'ਚ ਦੱਸ ਜਾਓ ਕਿ ਬਾਈ ਹੁਣ ਗਲਤੀ ਹੈ ਯਾਰ, ਆਪਾਂ ਸੁਧਾਰ ਲਵਾਂਗੇ, ਇੱਡੀ ਕੁ ਚੱਕਰਾਂ 'ਚ ਜਾਂਦਾ ਨਹੀਂ। ਅਤੇ ਬਾਕੀ ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।